ਵਾਰਨਿੰਗ 2 ਫਿਲਮ ਚੋਂ ਜੱਗੀ ਸਿੰਘ ਦੀ ਲੁੱਕ ਕੀਤੀ ਗਈ ਰਿਵੀਲ। ਜੀ ਹਾਂ, ਹਾਲ ਹੀ ਦੇ ਵਿੱਚ ਵਾਰਨਿੰਗ 2 ਫਿਲਮ ਦੇ ਵਿੱਚੋਂ ਇੱਕ ਨਵਾਂ ਪੋਸਟਰ ਸਾਹਮਣੇ ਆਇਆ ਹੈ, ਜਿਸ ਵਿੱਚੋਂ ਜੱਗੀ ਦੀ ਲੁੱਕ ਰਿਵੀਲ ਕਰ ਦਿੱਤੀ ਗਈ ਹੈ। ਵੈਲ, ਇਸ ਫਿਲਮ ਦੇ ਵਿੱਚ ਸਾਨੂੰ ਜੱਗੀ ਸਿੰਘ ਐਕਟਰ ਵੀ ਨਜ਼ਰ ਆਉਣ ਵਾਲੇ ਨੇ, ਤੇ ਜੱਗੀ ਸਿੰਘ ਦੀ ਲੁੱਕ ਇਸ ਫਿਲਮ ਦੇ ਵਿੱਚ ਕਿਹੋ ਜਿਹੀ ਹੋਣ ਵਾਲੀ ਹੈ ਉਹ ਰਿਵੀਲ ਕੀਤੀ ਗਈ ਹੈ ਹਾਲ ਹੀ ਦੇ ਵਿੱਚ ਫਿਲਮ ਦੇ ਮੇਕਰਸ ਦੇ ਵੱਲੋਂ। ਫਿਲਮ ਦੇ ਵਿੱਚੋਂ ਇੱਕ ਨਵਾਂ ਪੋਸਟਰ ਸਾਹਮਣੇ ਆਇਆ ਹੈ, ਜਿਸ ਦੇ ਵਿੱਚ ਜੱਗੀ ਦੀ ਲੁੱਕ ਰਿਵੀਲ ਕੀਤੀ ਗਈ ਹੈ। ਵੈਲ, ਦੱਸ ਦਈਏ ਕਿ ਜੱਗੀ ਸਾਨੂੰ ਇਸ ਫਿਲਮ ਦੇ ਵਿੱਚ ਰਾਣਾ ਦਾ ਕਿਰਦਾਰ ਨਿਭਾਉਂਦੇ ਹੋਏ ਨਜ਼ਰ ਆਉਣਗੇ, ਜੋ ਕਿ ਸਾਨੂੰ ਇਹ ਪੋਸਟਰ ਨੂੰ ਵੇਖ ਕੇ ਪਤਾ ਲੱਗ ਰਿਹਾ ਹੈ ਕਿ ਕਾਫੀ ਖਤਰਨਾਕ ਤੇ ਕਾਫੀ ਖੜਕੇ ਦੜਕੇ ਵਾਲਾ ਕੈਰੈਕਟਰ ਹੋਣ ਵਾਲਾ ਹੈ। ਵੈਲ, ਇਹ ਵੀ ਦੱਸ ਦਈਏ ਕਿ ਸਾਨੂੰ ਫਿਲਮ ਦੇ ਵਿੱਚ ਇਹਨਾਂ ਦਾ ਇੱਕ ਵੱਖਰਾ ਜਿਹਾ ਕਿਰਦਾਰ ਵੇਖਣ ਨੂੰ ਮਿਲਣ ਵਾਲਾ। ਵਾਰਨਿੰਗ 2 ਦੇ ਕ੍ਰੈਡਿਟਸ ਦੀ ਗੱਲ ਕਰੀਏ ਤੇ ਫਿਲਮ ਦੇ ਵਿੱਚ ਮੇਨ ਲੀਡ ਨਿਭਾਉਂਦੇ ਹੋਏ ਸਾਨੂੰ ਗਿੱਪੀ ਗਰੇਵਾਲ ਨਜ਼ਰ ਆਉਣ ਵਾਲੇ ਨੇ, ਉਹਨਾਂ ਦਾ ਸਾਥ ਨਿਭਾ ਰਹੇ ਨੇ ਜੈਸਮਿਨ ਭਸੀਨ। ਇਸ ਤੋਂ ਇਲਾਵਾ ਫਿਲਮ ਦੇ ਵਿੱਚ ਸਾਨੂੰ ਰਾਹੁਲ ਦੇਵ, ਪ੍ਰਿੰਸ ਕਵਲਜੀਤ ਸਿੰਘ, ਰਘਵੀਰ ਬੋਲੀ, ਰਾਜ ਸਿੰਘ ਝਿੰਜਰ, ਧੀਰਜ ਕੁਮਾਰ, ਸਰਦਾਰ ਸੋਹੀ, ਰੁਪਿੰਦਰ ਰੂਪੀ, ਸੀਮਾ ਕੌਸ਼ਲ ਵਰਗੇ ਕਈ ਸਾਰੇ ਮਜੇ ਹੋਏ ਕਲਾਕਾਰ ਨਜ਼ਰ ਆਉਣ ਵਾਲੇ ਨੇ। ਇਸ ਫਿਲਮ ਦੀ ਦਰਸ਼ਕਾਂ ਨੂੰ ਬੜੀ ਬੇਸਬਰੀ ਦੇ ਨਾਲ ਉਡੀਕ ਹੈ, ਕਿਉਂਕਿ ਵੈਬ ਸੀਰੀਜ਼ ਵਾਰਨਿੰਗ ਤੇ ਫਿਲਮ ਵਾਰਨਿੰਗ ਨੂੰ ਲੋਕਾਂ ਨੇ ਬੇਸ਼ੁਮਾਰ ਪਿਆਰ ਦਿੱਤਾ ਸੀ ਤੇ ਹੁਣ ਇਸ ਦੀ ਕਹਾਣੀ ਅੱਗੇ ਵੱਧ ਰਹੀ ਹੈ ਫਿਲਮ ਦੇ ਸੀਕੁਅਲ ਦੇ ਜ਼ਰੀਏ, ਤੇ ਵਾਰਨਿੰਗ 2 ਦੇ ਵਿੱਚ ਖੜਕਾ ਦੜਕਾ ਤੇ ਐਕਸ਼ਨ ਵੀ ਡਬਲ ਹੋਣ ਵਾਲਾ ਹੈ। ਫਿਲਮ ਦਾ ਟੀਜ਼ਰ ਆਲਰੇਡੀ ਰਿਲੀਜ਼ ਹੋ ਚੁੱਕਿਆ ਹੈ ਤੇ ਖਾਸ ਗੱਲ ਇਹ ਹੈ ਕਿ ਫਿਲਮ ਦਾ ਇੱਕ ਗੀਤ ਚੰਨ ਵੀ ਰਿਲੀਜ਼ ਕਰ ਦਿੱਤਾ ਗਿਆ, ਜਿਸ ਦੇ ਲਿਰਿਕਸ ਨੂੰ ਹੈਪੀ ਰਾਏ ਕੋਟੀ ਨੇ ਲਿਖਿਆ ਤੇ ਹੈਪੀ ਰਾਏ ਕੋਟੀ ਦੀ ਆਵਾਜ਼ ਦੇ ਵਿੱਚ ਹੀ ਅਸੀਂ ਇਸ ਗੀਤ ਨੂੰ ਸੁਣ ਚੁੱਕੇ ਹਾਂ। ਇਸ ਗੀਤ ਨੂੰ ਵੀ ਲੋਕਾਂ ਨੇ ਕਾਫੀ ਪਿਆਰ ਦਿੱਤਾ ਹੈ। ਹੁਣ ਲੋਕਾਂ ਨੂੰ ਉਡੀਕ ਹੈ ਫਿਲਮ ਦੇ ਟ੍ਰੇਲਰ ਦੀ, ਜੋ ਕਿ 13 ਜਨਵਰੀ ਨੂੰ ਯਾਨੀ ਕਿ ਲੋਹੜੀ ਵਾਲੇ ਦਿਨ ਹੋਣ ਵਾਲਾ ਹੈ ਰਿਲੀਜ਼। ਸੋ ਕਿੰਨੇ ਐਕਸਾਈਟਡ ਹੋ ਇਸ ਫਿਲਮ ਦੇ ਟ੍ਰੇਲਰ ਨੂੰ ਵੇਖਣ ਲਈ, ਕਮੈਂਟ ਕਰਕੇ ਜ਼ਰੂਰ ਦੱਸਣਾ। ਉੱਥੇ ਹੀ ਜੇਕਰ ਫਿਲਮ ਦੀ ਡਾਇਰੈਕਸ਼ਨ ਦੀ ਗੱਲ ਕਰੀਏ ਤੇ ਅਮਰ ਹੁੰਦਲ ਦੇ ਵੱਲੋਂ ਵਾਰਨਿੰਗ 2 ਨੂੰ ਡਾਇਰੈਕਟ ਕੀਤਾ ਗਿਆ, ਜੋ ਕਿ ਵਾਰਨਿੰਗ ਵੈਬ ਸੀਰੀਜ਼ ਤੇ ਵਾਰਨਿੰਗ ਫਿਲਮ ਨੂੰ ਵੀ ਡਾਇਰੈਕਟ ਕਰ ਚੁੱਕੇ ਨੇ। ਇੰਨਾ ਹੀ ਨਹੀਂ, ਜੇਕਰ ਫਿਲਮ ਦੀ ਕਹਾਣੀ ਦੀ ਗੱਲ ਕਰੀਏ ਤੇ ਇਸ ਫਿਲਮ ਦੀ ਕਹਾਣੀ ਨੂੰ ਗਿੱਪੀ ਗਰੇਵਾਲ ਦੇ ਵੱਲੋਂ ਲਿਖਿਆ ਗਿਆ, ਜੋ ਕਿ ਫਿਲਮ ਦੇ ਪ੍ਰੋਡਿਊਸਰ ਵੀ ਨੇ ਤੇ ਫਿਲਮ ਦੇ ਵਿੱਚ ਐਕਟ ਕਰਦੇ ਵੀ ਨਜ਼ਰ ਆ ਰਹੇ ਨੇ। ਫਿਲਮ ਨੂੰ ਪ੍ਰੈਜ਼ੈਂਟ ਕਰ ਰਹੇ ਨੇ ਹੰਬਲ ਮੋਸ਼ਨ ਪਿਕਚਰਸ ਤੇ ਸਾਰੇ ਗਾਮਾ, ਯਾਨੀ ਕਿ ਹੰਬਲ ਮੋਸ਼ਨ ਪਿਕਚਰਸ ਤੇ ਸਾਰੇ ਗਾਮਾ ਦੇ ਬੈਨਰ ਹੇਠ ਫਿਲਮ ਰਿਲੀਜ਼ ਹੋ ਰਹੀ ਹੈ ਵਾਰਨਿੰਗ 2। ਫਿਲਮ ਦੀ ਪਰਟੀਕੁਲਰ ਰਿਲੀਜ਼ ਡੇਟ ਸਾਹਮਣੇ ਆ ਚੁੱਕੀ ਹੈ। ਫਿਲਮ 2 ਫਰਵਰੀ 2024 ਯਾਨੀ ਕਿ ਅਗਲੇ ਮਹੀਨੇ 2 ਤਾਰੀਕ ਨੂੰ ਸਿਨੇਮਾ ਘਰਾਂ ਦੇ ਵਿੱਚ ਹੋਣ ਵਾਲੀ ਹੈ ਰਿਲੀਜ਼। ਫਿਲਮ ਨੂੰ ਵੇਖਣ ਲਈ ਲੋਕ ਕਾਫੀ ਜ਼ਿਆਦਾ ਐਕਸਾਈਟਡ ਨੇ, ਤੁਸੀਂ ਕਿੰਨੇ ਐਕਸਾਈਟਡ ਹੋ ਕਮੈਂਟ ਕਰਕੇ ਜ਼ਰੂਰ ਦੱਸਣਾ। ਵੈਲ, ਫਿਲਮ ਦੇ ਟ੍ਰੇਲਰ ਲਈ ਕਿੰਨੇ ਐਕਸਾਈਟਡ ਹੋ ਇਹ ਵੀ ਦੱਸਣਾ ਬਿਲਕੁਲ ਨਾ ਭੁੱਲਣਾ। ਸੋ ਫਿਲਹਾਲ ਦੇ ਲਈ ਇਸ ਵੀਡੀਓ ਅਪਡੇਟ ਦੇ ਵਿੱਚ ਬਸ ਇਹਨਾਂ ਹੀ। ਇਸ ਤੋਂ ਇਲਾਵਾ ਬਾਲੀਵੁੱਡ ਤੇ ਐਂਟਰਟੇਨਮੈਂਟ ਇੰਡਸਟਰੀ ਨਾਲ ਜੁੜੀਆਂ ਹੋਈਆਂ ਲੇਟੈਸਟ ਅਪਡੇਟ ਵੀਡੀਓ ਤੇ ਇੰਟਰਵਿਊਜ਼ ਦੇ ਲਈ ਤੁਸੀਂ ਜੁੜੇ ਰਹੋ ਦੇਸੀ ਚੈਨਲ ਦੇ ਨਾਲ। ਧੰਨਵਾਦ।